हेलो एवरीवन, सत श्री अकाल सारिया नू। थोड़ा बहुत बहुत स्वागत है अज की क्लास। अज आप पढ़ने जा रहे हैं पंजाब स्कूल एजुकेशन बोर्ड की 6वीं क्लास की पंजाबी की किताब दूजी भाषा, तो उहदे विच उहदा 13वां पाठ समाज सेवक। पहले इस पाठ का सार समझांगे, फिर डिटेल विच चैप्टर नू पढ़ांगे, फिर अभ्यास के प्रश्न उत्तर बारे चर्चा करांगे। तो चलो शुरू करते हैं पढ़ना। आनंदपुर साहिब विच होले मोहल्ले, मुक्तसर विच माघी दे मेले, फतेहगढ़ साहिब विच शहीदी जोड़ मेले, जा कुंभ दे मेले विच नीली वर्दी वाले मुंडे कुड़िया लोका दी अगवाई ते सहायता करदे नजर आउंदे हन। ओ मेले दे प्रबंध विच हिस्सा पाउंदे होए जख्मियां नू मुढली डॉक्टरी सहायता लई तंबू विच ले जांदे हन, जा पुल्ले पटकियां नू सही राह भी पाउंदे हन। ओ गुवाचे बच्चिया बारे लाउड स्पीकरा राही लोका नू दसदे हन। ओ लोका दी सहायता बिना किसे भेदभाव तो अपना फर्ज समझ के करदे हन। ए मुंडे कुड़िया स्कूला कालजा दे विद्यार्थी हुंदे हन, जो वेले समय लोका दी सहायता करदे हन। ए बड़े प्यार नाल बोलदे हन अते किसे तो शाबाश दी आस भी नहीं करदे। एना ने अपने देश प्रति अपना फर्ज पूरा करन दा बचन दिता हुंदा है। एना विचो मुंडिया नू स्काउट ते कुड़िया नू गाइड कहा जांदा है। छोटी उम्र दे एना समाज सेवका नू कब अते बलबुलान कहा जांदा है। ए सारे मुंडे कुड़िया असल विच चंगी जीवन जाच ही सिख रहे हुंदे हन। एना ने सौ खादी हुंदी है कि हर रोज कटो कट एक चंगा काम जरूर करना है। इसनु याद रखन ले वो अपने गल नाल बन्ने रुमाल नु गांठते लेंदे हन ते उसनु उदो ही खोलदे हन जदों वो कोई चंगा काम कर लें। स्काउटा ते गाइडा दिया वर्दियां वक वक हुंदियां हन, परंतु ओना दा काम इको ही हुंदा है, दूजिया दी सेवा करना। स्काउट लहर सब तो पहला इंग्लैंड दे एक फौजी अफसर सर बेडन पावेल ने शुरू की थी, ते 1908 विच ओना इस संबंधी एक पुस्तक भी लिखी। इस तो पहला ओ एक ही मुंडिया दा एक स्काउट कैंप ला चुके सन, ते ए पुस्तक ओना दे तजर्बिया दा निचोड़ सी। इस पुस्तक नू पढ़ के हजारा मुंडे कुड़िया स्काउट बनन लई तैयार हो गए। भारत विच 1909 विच पहली बार कुछ विद्यार्थी स्काउट बने। स्काउटा नू अपना वेला समा चंगे ढंग नाल बिताउण दी जाच सिखाई जांदी है। स्काउट कैंप ते रैलिया विच मन परचावे तो इलावा डॉक्टरी सहायता करनी भी सिखाई जांदी है। अग लगन, हड़ा ते पुचाला आदि मुसीबता समय लोका दी मदद करन ते तरीके दसे जांदे हन। अजिही स्थिति विच स्काउट सब तो पहला पहुंचदे हन। हर दुख तकलीफ विच किस तरह खिड़े मथे हर हाजिर होना आदि गला सिखे ओ चंगे शहरी बनन दे योग हुंदे हन। एना कैंपा विच स्काउट ते लीडर रात नू अग दुआले बैठ के अपने तजर्बे सांझे भी करदे हन। चुटकलिया कहानियां ते गीत संगीत दा दौर चलदा है। इस तरह मन परचावा करदे होए ओ सहज सुबह चंगियां गल्लां सिखदे हन। स्कूला विच स्काउट मास्टर बच्चियां नू जत्थेबंद करदे हन। सारे स्कूला दे स्काउट जिला पद्धर ते अते फिर राज पद्धर ते स्काउट संस्था राही जुड़े हुंदे हन। इस तरह ए संस्था सारे देश विच फैली हुंदी है, जो समुच्चे संसार दे स्काउटा ते गाइडा नू एक दूजे दे नेड़े ले आउंदी है। ए संसार विच समाज सेवा करन वाले सब तो वधिया मनुख हन। ठीक है, ए सी चैप्टर दा सार। हुण चर्चा करदे हां, संखेप विच पढ़दे हां ते डिटेल विच जिहड़े औखे शब्द है उहनां नू वी समझदे हां। कई मेलियां विच नीली वर्दी वाले कुछ मुंडे सेवा करदे नजर आउंदे हन। आनंदपुर साहिब दा होला होवे पावे मुक्तसर साहिब दा माघी दा मेला ते फतेहगढ़ साहिब दा शहीदी जोड़ मेला जा कुंभ दा मेला। जे थानू नहीं पता भी ये कुंभ दा मेला की हुंदा है, मैं थोड़ा जिहा दस दिंदी हां। कुंभ दा मेला जिहड़ा है हर 12 साल पिछों हरिद्वार
ਆਪਾਂ ਇਹ ਕਹਿ ਸਕਦੇ ਹਾਂ ਇਲਾਹਾਬਾਦ, ਨਾਸਿਕ ਤੇ ਉਜੈਨ ਵਿੱਚ ਲੱਗਦਾ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਹਿੰਦੂ ਲੋਕ ਜਿਹੜੇ ਨੇ ਉਹ ਹਰਿਦੁਆਰ ਦੇ ਵਿੱਚ ਗੰਗਾ, ਇਲਾਹਾਬਾਦ ਦੇ ਵਿੱਚ ਗੰਗਾ ਜਮੁਨਾ ਸਰਸਵਤੀ ਤੇ ਸੰਗਮ, ਉਹਦੇ ਸੰਗਮ ਦੇ ਵਿੱਚ ਨਾਸਿਕ ਦੇ ਵਿੱਚ ਗੋਦਾਵਰੀ ਤੇ ਉਜੈਨ ਦੇ ਵਿੱਚ ਸ਼ਪਤ ਨਦੀ ਦੇ ਵਿੱਚ ਇਸ਼ਨਾਨ ਕਰਦੇ ਹਨ। ਠੀਕ ਹੈ, ਇਹ ਸਮਝ ਆ ਗਿਆ। ਅੱਗੇ ਪੜ੍ਹਦੇ ਹਾਂ। ਇਹਨਾਂ ਮੇਲਿਆਂ ਦੇ ਵਿੱਚ ਇਹ ਲੋਕ ਆਮ ਦੇਖਣ ਨੂੰ ਮਿਲਦੇ ਨੇ। ਇਹ ਮੁੰਡੇ ਯਾਤਰੀਆਂ ਦੀ ਸਹਾਇਤਾ ਕਰਨ ਲਈ ਹਰ ਥਾਂ ਤਿਆਰ ਮਿਲਣਗੇ। ਇਸਤਰੀਆਂ ਦੀ ਸਹਾਇਤਾ ਲਈ ਕੁਝ ਕੁੜੀਆਂ ਵੀ ਖਲੋਤੀਆਂ ਮਿਲਦੀਆਂ ਨੇ। ਮਾਤਾ ਜੀ, ਬੀਬੀਆਂ ਦੇ ਲਈ ਇਸ਼ਨਾਨ ਕਰ ਇੱਧਰ ਹੈ, ਕੋਈ ਕੁੜੀ ਕਹੇਗੀ। ਬਾਬਾ ਜੀ, ਪ੍ਰਸ਼ਾਦ ਲਈ ਪਰਚੀ ਉਥੋਂ ਕਟਵਾਓ, ਕੋਈ ਹੋਰ ਮੁੰਡਾ ਦੱਸ ਰਿਹਾ ਨਜ਼ਰ ਆਵੇਗਾ। ਕਾਕਾ, ਕੀ ਗੱਲ, ਕਿਉਂ ਰੋ ਰਿਹਾ ਹੈ? ਕਿਸੇ ਰੋਂਦੇ ਬੱਚੇ ਨੂੰ ਆਪਣੇ ਮਾਤਾ ਪਿਤਾ ਨਾਲੋਂ ਵੱਖ ਹੋਇਆ ਵੇਖ ਕੇ ਕੋਈ ਮੁੰਡਾ ਉਸ ਕੋਲੋਂ ਪਿਆਰ ਨਾਲ ਪੁੱਛੇਗਾ ਅਤੇ ਫਿਰ ਉਹਨੂੰ ਉਸ ਤੰਬੂ ਵਿੱਚ ਲੈ ਜਾਵੇਗਾ ਜਿੱਥੇ ਗਵਾਚੇ ਬੱਚਿਆਂ ਬਾਰੇ ਲਾਊਡ ਸਪੀਕਰਾਂ ਰਾਹੀਂ ਦੱਸਿਆ ਜਾਂਦਾ ਹੈ। ਠੀਕ ਹੈ, ਸੰਬੰਧੀ ਦਾ ਮਤਲਬ ਉਸਦੇ ਨਾਲ ਜਿਹੜੇ ਰਿਲੇਟਿਡ ਇਨਫੋਰਮੇਸ਼ਨ ਹੁੰਦੀ ਹੈ, ਸੋ ਦੈਟ ਉਹ ਬੱਚਾ ਉਹਦੇ ਸੰਬੰਧੀਆਂ ਤੱਕ ਪਹੁੰਚ ਸਕੇ, ਰਿਸ਼ਤੇਦਾਰਾਂ ਤੱਕ ਪਹੁੰਚ ਸਕੇ, ਉਸ ਤੰਬੂ ਦੇ ਵਿੱਚ, ਟੈਂਟ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਅੱਗੇ, ਕਿਸੇ ਮੁਸਾਫਰ ਨੂੰ ਸੱਟ ਲੱਗ ਜਾਵੇ ਤਾਂ ਇਹਨਾਂ ਮੁੰਡਿਆਂ ਜਾਂ ਕੁੜੀਆਂ ਵਿੱਚੋਂ ਕੋਈ ਇੱਕ ਉਸ ਮੁਸਾਫਰ ਨੂੰ ਮੁੱਢਲੀ ਡਾਕਟਰੀ ਸਹਾਇਤਾ ਵਾਲੇ ਤੰਬੂ ਤੱਕ ਲੈ ਜਾਵੇਗਾ। ਮੁੱਢਲੀ ਦਾ ਮਤਲਬ ਆਪਾਂ ਇਹ ਕਹਿੰਦੇ ਆ ਵੀ ਜਿਹੜੀ ਫਰਸਟ ਏਡ ਜਿਵੇਂ ਆਪਾਂ ਕਹਿੰਦੇ ਆ ਨਾ, ਉਹਨੂੰ ਮੁੱਢਲੀ ਕਹਿੰਦੇ ਆ। ਇੰਝ ਇਹ ਸਕੂਲਾਂ ਦੇ ਬੱਚੇ ਥਾਂ ਥਾਂ ਤੇ ਦੂਜਿਆਂ ਦੀ ਸਹਾਇਤਾ ਕਰਨ ਲਈ ਤਿਆਰ ਮਿਲਣਗੇ। ਕਿਸੇ ਪੁੱਲੇ ਪਟਕੇ ਨੂੰ ਰਾਹ ਵਿਖਾਉਣਾ ਹੋਵੇ, ਕਿਸੇ ਦਾ ਕੋਈ ਸੰਬੰਧੀ ਗਵਾਚ ਗਿਆ ਹੋਵੇ, ਸੰਬੰਧੀ ਮਤਲਬ ਰਿਸ਼ਤੇਦਾਰ ਜੇ ਕੋਈ ਗਵਾਚ ਗਿਆ ਹੋਵੇ, ਠੀਕ ਹੈ, ਕਈ ਵਾਰ ਹੋ ਜਾਂਦਾ ਨਾ ਕਿ ਤੁਸੀਂ ਕਿਤੇ ਜਾਂਦੇ ਹੋ ਤੇ ਕੋਈ ਰਿਸ਼ਤੇਦਾਰ, ਕੋਈ ਬੰਦਾ ਆਪਣਾ ਗਵਾਚ ਗਿਆ ਹੋਵੇ, ਉਹਦੇ ਬਾਰੇ ਜਾਣਕਾਰੀ। ਕਿਧਰੇ ਨਿੱਕੀ ਮੋਟੀ ਦੁਰਘਟਨਾ ਹੋ ਗਈ ਵੀ ਹੋਵੇ ਜਾਂ ਕਿਸੇ ਹੋਰ ਕਾਰਨ ਮੇਲਿਆਂ ਵਰਗੇ ਇਕੱਠਾ ਵਿੱਚ ਡਾਕਟਰੀ ਸਹਾਇਤਾ ਦੀ ਲੋੜ ਪੈ ਜਾਵੇ, ਇਹ ਬੱਚੇ ਲੋੜਵੰਦਾਂ ਦੀ ਸਹਾਇਤਾ ਲਈ ਤਿਆਰ ਮਿਲਣਗੇ। ਸੇਵਾ ਕਰਦੇ ਹਨ, ਨਾ ਇਹ ਲੋੜਵੰਦਾਂ ਦੇ ਧਰਮ ਦਾ ਵਿਚਾਰ ਕਰਦੇ ਹਨ, ਨਾ ਜਾਤ ਦਾ ਅਤੇ ਨਾ ਹੀ ਕੋਈ ਹੋਰ ਭੇਦਭਾਵ ਕਰਦੇ ਹਨ। ਮਤਲਬ ਕਿਸੇ ਵੀ ਤਰੀਕੇ ਦੇ ਨਾਲ ਭੇਦਭਾਵ, ਮਤਲਬ ਨਫ਼ਰਤ ਕਰਨਾ ਜਾਂ ਫਰਕ ਕਰਨਾ, ਜਾਂ ਆਪਾਂ ਕਹਿ ਸਕਦੇ ਹਾਂ ਵਿਤਕਰਾ ਕਰਨਾ ਜਾਤ, ਧਰਮ, ਨਸਲ, ਲਿੰਗ ਦੇ ਆਧਾਰ ਤੇ, ਕਿਸੇ ਨੂੰ ਚੰਗਾ ਮਾੜਾ ਕਰਨਾ, ਉੱਚਾ ਨੀਵਾਂ ਸਮਝਣਾ, ਉਹ ਸਭ ਨਹੀਂ ਕੀਤਾ ਜਾਂਦਾ। ਕਿਸੇ ਦੇ ਵਿੱਚ ਵੀ ਇਹ ਕਿਸੇ ਤਰੀਕੇ ਦਾ ਕੋਈ ਵੀ ਫਰਕ ਨਹੀਂ ਰੱਖਦੇ। ਇਹਨਾਂ ਲਈ ਸਾਰੇ ਮਨੁੱਖ ਭੈਣ ਭਰਾ ਹਨ, ਸਾਰਿਆਂ ਦੀ ਸਹਾਇਤਾ ਕਰਨਾ ਇਹਨਾਂ ਦਾ ਧਰਮ ਹੈਗਾ। ਠੀਕ ਹੈ, ਧਰਮ ਦਾ ਕਹਿਣ ਦਾ ਮਤਲਬ ਇੱਥੇ ਵੀ ਇਹਨਾਂ ਦਾ ਏਦਾਂ ਲੱਗਦਾ ਵੀ ਇਹਨਾਂ ਲਈ ਇਹ ਚੀਜ਼ ਇਹ ਇੱਕ ਪਰਿਵਾਰਕ ਫਰਜ਼ ਬਣ ਚੁੱਕਿਆ ਹੈ। ਲੋੜਵੰਦਾਂ ਦੀ ਸੇਵਾ ਕਰਨੀ ਇਹ ਆਪਣਾ ਫਰਜ਼ ਸਮਝਦੇ ਹਨ। ਇਹ ਬੱਚੇ ਦੇਸ਼ ਦੇ ਵੱਖ ਵੱਖ ਸਕੂਲਾਂ ਅਤੇ ਕਾਲਜਾਂ ਵਿੱਚ ਪੜ੍ਹਨ ਵਾਲੇ ਹੁੰਦੇ ਹਨ, ਆਪਣੀ ਪੜ੍ਹਾਈ ਵੀ ਕਰਦੇ ਹਨ ਤੇ ਵੇਲੇ ਸਮੇਂ ਸਾਰਿਆਂ ਦੀ ਸਹਾਇਤਾ ਵੀ ਕਰਦੇ ਹਨ। ਗੱਲਾਂ ਕਰਦਿਆਂ ਇਹ ਬੜੇ ਪਿਆਰ ਨਾਲ ਬੋਲਦੇ ਹਨ, ਇਹ ਤਾਂ ਆਪਣੇ ਕੰਮ ਦੇ ਬਦਲੇ ਵਿੱਚ ਸ਼ਾਬਾਸ਼ ਦੀ ਵੀ ਆਸ ਨਹੀਂ ਕਰਦੇ। ਹੁਣ ਸ਼ਾਬਾਸ਼ ਕਹਿਣ ਦਾ ਮਤਲਬ ਪ੍ਰਸ਼ੰਸਾ ਜਾਂ ਹੱਲਾਸ਼ੇਰੀ ਦੀ ਵੀ ਉਮੀਦ ਨਹੀਂ ਰੱਖਦੇ ਜਦ ਕਿਸੇ ਦੀ ਵੀ ਮਦਦ ਕਰਦੇ ਹਨ। ਇਹਨਾਂ ਬੱਚਿਆਂ ਨੇ ਆਪਣੇ ਦੇਸ਼ ਪ੍ਰਤੀ ਆਪਣਾ ਫਰਜ਼ ਪੂਰਾ ਕਰਨ ਦਾ ਵਚਨ ਦਿੱਤਾ ਹੁੰਦਾ ਹੈ। ਪ੍ਰਤੀ ਕਹਿਣ ਦਾ ਮਤਲਬ ਇਹ ਵੀ ਲਈ, ਜਾਂ ਆਪਾਂ ਕਹਿ ਸਕਦੇ ਹਾਂ ਖਾਤਰ, ਵੀ ਮੈਂ ਆਪਣੇ ਦੇਸ਼ ਦੇ ਲਈ ਵਚਨ ਦਿੰਦਾ ਵੀ ਮੈਂ ਫਰਜ਼ ਪੂਰਾ ਕਰਾਂਗਾ ਜੋ ਵੀ ਕਰ ਸਕਦਾ ਹਾਂ। ਠੀਕ ਹੈ ਜੀ, ਵਚਨ ਦਾ ਮਤਲਬ ਇਹ ਹੁੰਦਾ ਹੈ ਵੀ ਇੱਕ ਤਰੀਕੇ ਦੇ ਨਾਲ ਤੁਸੀਂ ਇਕਰਾਰ ਕਹਿ ਸਕਦੇ ਹੋ, ਉਹ ਇਹਨਾਂ ਨੇ ਕੀਤਾ ਹੁੰਦਾ ਵੀ ਮੈਂ ਤਾਂ ਇਹ ਕੰਮ ਕਰਨਾ ਹੀ ਕਰਨਾ। ਇਹ ਸਾਰੇ ਸਮਾਜ ਸੇਵਕ ਹੁੰਦੇ ਹਨ। ਮੁੰਡਿਆਂ ਨੂੰ ਸਕਾਊਟ ਕਿਹਾ ਜਾਂਦਾ ਹੈ ਅਤੇ ਕੁੜੀਆਂ ਨੂੰ ਗਾਈਡ। ਛੋਟੀ ਛੋਟੀ ਉਮਰ ਦੇ ਅਜਿਹੇ ਸਮਾਜ ਸੇਵੀ ਬੱਚਿਆਂ ਨੂੰ ਕੱਬ ਤੇ ਬੁਲਬੁਲਾ ਕਿਹਾ ਜਾਂਦਾ। ਇਹ ਨਾਮ ਬਹੁਤ ਇੰਪੋਰਟੈਂਟ ਹੈ, ਯਾਦ ਰੱਖਿਓ। ਠੀਕ ਹੈ, ਸਕਾਊਟ, ਗਾਈਡ ਅਤੇ ਇਸ ਸੰਸਥਾ ਨਾਲ ਸੰਬੰਧ ਰੱਖਣ ਵਾਲੇ ਹੋਰ ਸਾਰੇ ਮੁੰਡੇ ਅਤੇ ਕੁੜੀਆਂ ਅਸਲ ਵਿੱਚ ਚੰਗਾ ਜੀਵਨ ਜਿਉਣਾ ਹੀ ਸਿੱਖ ਰਹੇ ਹੁੰਦੇ ਹਨ। ਇਸ ਕਰਕੇ ਇਹ ਹਰ ਥਾਂ ਤੇ ਆਪਣੇ ਨਾਲੋਂ ਪਹਿਲਾਂ ਦੂਜਿਆਂ ਦੀਆਂ ਲੋੜਾਂ ਪੂਰੀਆਂ ਕਰਨ ਵੱਲ ਧਿਆਨ ਦਿੰਦੇ ਹਨ।
ਸਕਾਊਟਾ ਅਤੇ ਗਾਈਡਾ ਦੇ ਸੌ ਚੁੱਕੀ ਹੁੰਦੀ ਹੈ ਕਿ ਉਹ ਹਰ ਰੋਜ਼ ਘੱਟ ਤੋਂ ਘੱਟ ਇੱਕ ਚੰਗਾ ਕੰਮ ਜ਼ਰੂਰ ਕਰਨਗੇ। ਇਹ ਸੌ ਨੂੰ ਯਾਦ ਰੱਖਣ ਲਈ ਉਹ ਆਪਣੇ ਗਲ ਵਿੱਚ ਬੰਨੇ ਹੋਏ ਰੁਮਾਲ ਨੂੰ ਇੱਕ ਗੰਢ ਦੇ ਲੈਂਦੇ ਗੱਠ। ਉਹ ਗੰਢ ਉਦੋਂ ਹੀ ਖੋਲਦੇ ਹਨ ਜਦੋਂ ਕੋਈ ਚੰਗਾ ਕੰਮ ਕਰ ਲੈਣ। ਸਕਾਊਟਾਂ ਅਤੇ ਗਾਈਡਾਂ ਦੀਆਂ ਵਰਦੀਆਂ ਵੱਖ ਵੱਖ ਤਰ੍ਹਾਂ ਦੀਆਂ ਹੁੰਦੀਆਂ ਹਨ, ਪਰ ਕੰਮ ਇੱਕ ਹੁੰਦਾ ਹੈ, ਦੂਜਿਆਂ ਦੀ ਸੇਵਾ ਕਰਨਾ। ਉਹ ਇਸ ਲਈ ਕੋਈ ਸੇਵਾ ਫਲ ਵੀ ਨਹੀਂ ਲੈਂਦੇ। ਸੇਵਾ ਫਲ ਕਹਿਣ ਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਸੇਵਾ ਕਰਨ ਦਾ ਜਿਹੜਾ ਇਨਾਮ ਹੁੰਦਾ ਹੈ, ਠੀਕ ਹੈ, ਜਾਂ ਸੇਵਾ ਕਰਨ ਦੇ ਬਦਲੇ ਕੋਈ ਚੀਜ਼ ਲੈਣਾ, ਉਹ ਨਹੀਂ, ਉਹਦੇ ਵਿੱਚ ਬਿਲਕੁਲ ਇੰਟਰਸਟਿਡ ਨਹੀਂ ਹੁੰਦੇ। ਸਕਾਊਟ ਲਹਿਰ ਸਭ ਤੋਂ ਪਹਿਲਾਂ ਇੰਗਲੈਂਡ ਦੇ ਇੱਕ ਫੌਜੀ ਅਫਸਰ ਸਰ ਬੇਡਨ ਪਾਵੇਲ ਨੇ ਸ਼ੁਰੂ ਕੀਤੀ ਸੀ। ਉਹਨਾਂ ਨੇ 1908 ਈਸਵੀ ਵਿੱਚ ਸਕਾਊਟ ਲਹਿਰ ਬਾਰੇ ਇੱਕ ਪੁਸਤਕ ਕਿਤਾਬ ਲਿਖੀ। ਇਸ ਤੋਂ ਪਹਿਲਾਂ ਸ਼੍ਰੀ ਪਾਵੇਲ 21 ਮੁੰਡਿਆਂ ਨਾਲ ਸੰਸਾਰ ਦਾ ਪਹਿਲਾ ਸਕਾਊਟ ਕੈਂਪ ਲਾ ਚੁੱਕੇ ਸਨ। ਇਹ ਪੁਸਤਕ ਉਹਨਾਂ ਦੇ ਨਿੱਜੀ ਤਜਰਬਿਆਂ ਦਾ ਨਿਚੋੜ ਸੀ। ਇਸ ਪੁਸਤਕ ਨੂੰ ਪੜ੍ਹ ਕੇ ਹਜ਼ਾਰਾਂ ਮੁੰਡੇ ਇਸ ਲਹਿਰ ਵਿੱਚ ਭਰਤੀ ਹੋਣ ਲਈ ਤਿਆਰ ਹੋ ਗਏ। ਭਾਰਤ ਵਿੱਚ 1909 ਈਸਵੀ ਵਿੱਚ ਪਹਿਲੀ ਵਾਰ ਕੁਝ ਵਿਦਿਆਰਥੀ ਸਕਾਊਟ ਬਣੇ। ਸਕਾਊਟਾਂ ਨੂੰ ਆਪਣਾ ਵਿਹਲਾ ਸਮਾਂ ਚੰਗੇ ਢੰਗ ਨਾਲ ਬਿਤਾਉਣ ਦੀ ਜਾਚ ਸਿਖਾਈ ਜਾਂਦੀ ਹੈ। ਉਹ ਆਪਣੀ ਰੁਚੀ ਅਨੁਸਾਰ ਆਪਣਾ ਅਤੇ ਹੋਰਨਾਂ ਦਾ ਮਨ ਪਰਚਾਵਾ ਵੀ ਕਰਦੇ ਹਨ, ਐਂਟਰਟੇਨ ਵੀ ਕਰਦੇ ਅਤੇ ਸਮਾਜ ਦੀ ਸੇਵਾ ਕਰਦੇ ਹੋਏ ਚੰਗੇ ਸ਼ਹਿਰੀ ਬਣਨਾ ਸਿੱਖਦੇ ਹਨ। ਸਕਾਊਟ ਕੈਂਪ ਅਤੇ ਰੈਲੀਆਂ ਵਿੱਚ ਮਨ ਪਰਚਾਵੇ ਤੋਂ ਬਿਨਾਂ ਮੁੱਢਲੀ ਡਾਕਟਰੀ ਸਹਾਇਤਾ ਕਰਨੀ ਸਿਖਾਈ ਜਾਂਦੀ ਹੈ, ਫਸਟ ਏਡ। ਮੁਸੀਬਤ ਵੇਲੇ ਕਿਸੇ ਦੀ ਮਦਦ ਕਿਵੇਂ ਕੀਤੀ ਜਾਵੇ, ਵਿਸ਼ੇਸ਼ ਰੂਪ ਵਿੱਚ ਅੱਗ ਲੱਗ ਜਾਣ ਸਮੇਂ, ਹੜਾ ਵੇਲੇ ਜਾਂ ਭੂਚਾਲਾ ਸਮੇਂ, ਅਜਿਹੇ ਸਮੇਂ ਸਹਾਇਤਾ ਲਈ ਸਕਾਊਟ ਸਭ ਤੋਂ ਪਹਿਲਾਂ ਪਹੁੰਚਦੇ ਹਨ। ਹਰ ਦੁੱਖ ਤਕਲੀਫ ਵੇਲੇ ਖਿੜੇ ਮੱਠੇ ਕਿਸ ਤਰ੍ਹਾਂ ਰਿਹਾ ਜਾਵੇ ਆਦਿ ਗੱਲਾਂ ਸਿੱਖ ਕੇ ਬੱਚੇ ਚੰਗੇ ਸ਼ਹਿਰੀ ਬਣਨ ਯੋਗ ਹੋ ਸਕਦੇ ਹਨ। ਇਹਨਾਂ ਕੈਂਪਾਂ ਵਿੱਚ ਸਕਾਊਟ ਅਤੇ ਲੀਡਰ ਰਾਤ ਵੇਲੇ ਅੱਗ ਦੇ ਦੁਆਲੇ ਬੈਠ ਕੇ ਆਪਣੇ ਆਪਣੇ ਤਜਰਬੇ ਦੱਸਦੇ ਹਨ, ਤਾਂ ਜੋ ਇਹਨਾਂ ਤੋਂ ਹੋਰ ਸਕਾਊਟ ਵੀ ਸਿੱਖਿਆ ਪ੍ਰਾਪਤ ਕਰ ਸਕਣ। ਚੁਟਕਲਿਆਂ, ਕਹਾਣੀਆਂ ਅਤੇ ਗੀਤ ਸੰਗੀਤ ਦਾ ਦੌਰ ਚੱਲਦਾ ਹੈ, ਇਹ ਮਨ ਪਰਚਾਵਾ ਵੀ ਹੋ ਜਾਂਦਾ ਹੈ ਤੇ ਬੱਚੇ ਚੰਗੀਆਂ ਚੰਗੀਆਂ ਗੱਲਾਂ ਵੀ ਇਸ ਸਹਿਜ ਸੁਭਾਅ ਹੀ ਮਨ ਵਿੱਚ ਵਸਾ ਲੈਂਦੇ ਹਨ। ਸਹਿਜ ਸੁਭਾਅ ਮਤਲਬ ਬਿਨਾਂ ਮਨ ਉੱਤੇ ਕੋਈ ਬੋਝ ਪਾਏ, ਸੁੱਤੇ ਸਿੱਧੇ ਤਰੀਕੇ ਦੇ ਨਾਲ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਸਿੱਖ ਲੈਂਦੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਆਪਸ ਵਿੱਚ ਇੱਕ ਦੂਜੇ ਤੋਂ ਸਿੱਖਿਆ ਹੋਈਆਂ ਚੰਗੀਆਂ ਆਦਤਾਂ ਦੀ ਵਰਤੋਂ ਸਕਾਊਟ ਸਮਾਜ ਸੇਵਾ ਲਈ ਕਰਦੇ ਹਨ। ਸਕੂਲਾਂ ਵਿੱਚ ਸਕਾਊਟ ਮਾਸਟਰ ਸਕਾਊਟਾਂ ਨੂੰ ਜਥੇਬੰਦ ਕਰਦੇ ਹਨ। ਜਥੇਬੰਦ ਕਰਨ ਦਾ ਮਤਲਬ ਇਹ ਹੁੰਦਾ ਹੈ ਕਿਸੇ ਖਾਸ ਉਦੇਸ਼ ਦੇ ਲਈ ਲੋਕਾਂ ਨੂੰ ਇਕੱਠਾ ਕਰਨਾ, ਉਹਨੂੰ ਆਪਾਂ ਕਹਿੰਦੇ ਹਾਂ ਜਥੇਬੰਦ ਕਰਨਾ, ਠੀਕ ਹੈ। ਸਾਰੇ ਸਕੂਲ ਦੇ ਸਕਾਊਟ ਜ਼ਿਲ੍ਹਾ ਪੱਧਰ ਉੱਤੇ ਅਤੇ ਫਿਰ ਰਾਜ ਪੱਧਰ ਉੱਤੇ ਵੀ ਇੱਕ ਦੂਜੇ ਨਾਲ ਸਕਾਊਟ ਸੰਸਥਾ ਰਾਹੀਂ ਜੁੜੇ ਹੁੰਦੇ ਹਨ। ਇਹ ਸੰਸਥਾ ਰਾਜ ਪੱਧਰ ਤੇ ਹੀ ਸਮਾਪਤ ਨਹੀਂ ਹੋ ਜਾਂਦੀ, ਸਗੋਂ ਸਾਰੇ ਦੇਸ਼ ਵਿੱਚ ਫੈਲਦੀ ਹੋਈ ਸਮੁੱਚੇ ਸੰਸਾਰ ਦੇ ਸਕਾਊਟਾਂ ਅਤੇ ਗਾਈਡਾਂ ਨੂੰ ਇੱਕ ਜਥੇਬੰਦੀ ਰਾਹੀਂ ਇੱਕ ਦੂਜੇ ਦੇ ਨੇੜੇ ਲੈ ਆਉਂਦੀ ਹੈ। ਸੰਸਾਰ ਭਰ ਦੇ ਸਕਾਊਟ ਸੱਚਮੁੱਚ ਹੀ ਸਮਾਜ ਸੇਵਾ ਕਰਨ ਵਾਲੇ ਵਧੀਆ ਮਨੁੱਖ ਹਨ, ਠੀਕ ਹੈ। ਇਸੀ ਪਾਠ ਬਾਰੇ ਚਰਚਾ ਕਰਦੇ ਹਾਂ, ਇਸ ਪਾਠ ਦੇ ਅਭਿਆਸ ਬਾਰੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਇੱਥੇ ਸਭ ਤੋਂ ਪਹਿਲਾਂ ਸਾਨੂੰ ਦੱਸਿਆ ਗਿਆ ਹੈ ਵੀ ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਲਾਓ। ਪਹਿਲਾ, ਮੇਲਿਆਂ ਵਿੱਚ ਕਿਹੋ ਜਿਹੀ ਵਰਦੀ ਵਾਲੇ ਮੁੰਡੇ ਨਜ਼ਰ ਆਉਂਦੇ ਹਨ? ਊੜਾ ਖਾਕੀ, ਸਫੇਦ ਜਾਂ ਨੀਲੀ? ਉੱਤਰ ਹੈ ਨੀਲੀ। ਦੂਜਾ, ਸਕਾਊਟ ਅਤੇ ਗਾਈਡ ਕੀ ਸਿੱਖ ਰਹੇ ਹੁੰਦੇ ਹਨ? ਨੌਕਰੀ ਲਈ ਸਿਖਲਾਈ, ਚੰਗੀ ਜੀਵਨ ਜਾਂਚ ਜਾਂ ਪੈਸੇ ਕਮਾਉਣੇ? ਉੱਤਰ ਹੈਗਾ ਚੰਗੀ ਜੀਵਨ ਜਾਂਚ। ਅਗਲਾ, ਸਕਾਊਟ ਅਤੇ ਗਾਈਡ ਸੇਵਾ ਕਰਨ ਬਦਲੇ ਕੀ ਲੈਂਦੇ ਹਨ? ਸੁਗਾਤਾ, ਨਕਦੀ ਜਾਂ ਕੋਈ ਸੇਵਾ ਫਲ ਨਹੀਂ? ਉੱਤਰ ਹੈ ਕੋਈ ਸੇਵਾ ਫਲ ਨਹੀਂ। ਅਗਲਾ,
सर बेडन पावेल ने स्काउट लहर बारे पुस्तक कदों लिखी? ऑप्शन 1910, 1908 या 1918। उत्तर है 1908 दे विच। अगला पंजवा प्रश्न, स्कूला विच स्काउटा नू कौन जथेबंद करता है? ड्रिल मास्टर, स्काउट मास्टर या लाइब्रेरियन? उत्तर है स्काउट मास्टर। अगे छोटे उत्तर वाले प्रश्न हूँ, इन्हें नू आपा प्रैक्टिस कर लेंगे। इहदे विच सब तो पहला प्रश्न सानू दिते है, किसे मुसाफिर दे साथ लगन ते स्काउट अते गाइड की कहते हैं? उत्तर, स्काउटा विचों कोई जख्मी नू मुढ़ली डॉक्टरी सहायता वाले तंबू विच ले जाता है। दूजा प्रश्न, स्काउट अते गाइड का की धर्म है? उत्तर, सारियां दी सहायता करना। तीजा, स्काउटा अते गाइडा ने की सौं चुकी हुंदी है? उत्तर, कि ओ हर रोज घट्टो घट एक चंगा काम जरूर करेंगे। चौथा प्रश्न, स्काउटा अते गाइडा दा मुख उद्देश्य की हुंदा है? उत्तर, दूजिया दी सेवा करना। पंजवा, भारत विच पहली बार कदों कुछ विद्यार्थी स्काउट बने? उत्तर, 1909 विच। अगला है संक्षेप उत्तर वाले प्रश्न। पहला, एक स्काउट दे की फर्ज हन? उत्तर, लोड़वंदा दी सहायता करना, हर रोज घट्टो घट एक चंगा काम करना, किसे नाल भेदभाव ना करना आदि एक स्काउट दे फर्ज हन। दूजा, स्काउट किना गल्ला दा भेदभाव नहीं करते? उत्तर, स्काउट धर्म, जात, रंग, नस्ल आदि दा भेदभाव नहीं करते। तीजा प्रश्न, स्काउट कैंपा विच स्काउटा नू किस तरह अते किस काम दी सिखलाई दीती जांदी है? उत्तर, स्काउट कैंप विच स्काउटा नू मुढ़ली डॉक्टरी सहायता करनी सिखाई जांदी है, खास कर अग लगण, हड़ा जा भूचाला समय। कैंपा विच रात वेले स्काउट ते लीडर अग बाल के अपने तजर्बे सांझे करते हन ते एक दूजे तो सीखते हन। ओहो चुटकलिया, कहानियां ते गीत संगीत नाल अपना मन परचावा भी करते हन ते इस तरह सहज सुभा चंगियां गल्ला अपने मन विच वसा के उस समाज सेवा करते हन। चौथा प्रश्न, स्काउट लहर सब तो पहला किथे शुरू हुई अते किसने शुरू की थी? उत्तर, स्काउट लहर सब तो पहला इंग्लैंड दे एक फौजी अफसर सर बेडन पावेल ने 1908 विच इंग्लैंड विच ही शुरू की थी। अगे हेच लिखे शब्दां नू वाक्यां विच वरतो। पहला, सहायता मतलब मदद, सानू लोड़वंदा दी बिना भेदभाव दे सहायता करनी चाहिदी है। दूजा, दुर्घटना मतलब मारी घटना जिस विच लोग जख्मी हो जान ते मारे जान। साडे देश विच हर रोज सड़क दुर्घटनावां विच सैकड़े बंदे मर जांदे हन। अगला, सुभा मतलब चरित्र, इस बुजुर्ग दा सुभा बहुत कौड़ा है। चौथा, भेदभाव मतलब वितकरा, सानू समाज विच विचरदिया किसे नाल धर्म, जात, लिंग जा रंग नसल दा भेदभाव नहीं करना चाहिदा। पंजवा, मेला उत्सव मनाउन लई होया लोका दा इकट्ठ, असी सारे रल के दूसरे दशहरे दा मेला देखन गए। ठीक है, रुचि दा मतलब दिलचस्पी, मेरे हिसाब विच रुचि बहुत घट है मैथ्स दे विच। अगे, खाली थामा परो, जिवें मैं इहदा उत्तर जिहड़ा है ओह इत्थे लिखिआ है। सब तो पहला, सारिया दी सहायता करना एना दा धर्म है, लोड़वंदा दी सेवा करनी ए अपना फर्ज समझते हैं। मुंडिया नू स्काउट कहा जाता है अते कुड़िया नू गाइड। स्काउटा अते गाइडा ने सौ चुकी हुंदी है कि ओ हर रोज घट्टो घट एक चंगा काम जरूर करेंगे। ओ इस सेवा लई कोई सेवा फल भी नहीं लेंदे। अगे हेठ लिखे शब्दां नू हिंदी अते अंग्रेजी विच लिखो। मैं इत्थे लिखे है पंजाबी, हिंदी ते अंग्रेजी विच। सब तो पहला, यात्री
यात्री ਉਹਨੂੰ ਆਪਾਂ ਕਹਿੰਦੇ ਆ ਟਰੈਵਲਰ। ਫਿਰ ਸਿੱਖਿਆ ਸ਼ਿਕਸ਼ਾ ਟ੍ਰੇਨਿੰਗ, ਫਰਜ਼ ਕਰਤੱਵਯ ਡਿਊਟੀ, ਮਨ ਪਰਚਾਵਾ ਮਨੋਰੰਜਨ ਐਂਟਰਟੇਨਮੈਂਟ, ਸਮਾਜ ਸੇਵਾ ਸਮਾਜ ਸੇਵਾ ਸੋਸ਼ਲ ਸਰਵਿਸ। ਅੱਗੇ ਹੇਠਾਂ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ, ਜਿਵੇਂ ਸਭ ਤੋਂ ਪਹਿਲਾਂ ਸਹਾਇਤਾ ਮਦਦ, ਲੋੜਵੰਦਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਹੈ ਸੰਸਥਾ, ਕਿਸੇ ਖਾਸ ਉਦੇਸ਼ ਲਈ ਬਣਿਆ ਸੰਗਠਨ। ਸਕਾਊਟ ਇੱਕ ਸਮਾਜ ਸੇਵੀ ਸੰਸਥਾ ਹੈ। ਫਿਰ ਦੁਰਘਟਨਾ, ਮਾੜੀ ਘਟਨਾ ਜਿਸ ਵਿੱਚ ਲੋਕ ਜ਼ਖਮੀ ਹੋ ਜਾਣ ਤੇ ਮਾਰੇ ਜਾਣ। ਸਾਡੇ ਦੇਸ਼ ਵਿੱਚ ਹਰ ਰੋਜ਼ ਸੜਕ ਦੁਰਘਟਨਾਵਾਂ ਵਿੱਚ ਸੈਂਕੜੇ ਬੰਦੇ ਮਰ ਜਾਂਦੇ ਹਨ। ਫਿਰ ਹੈ ਲਹਿਰ, ਇਹਦਾ ਮਤਲਬ ਤਰੰਗ। ਭਾਰਤ ਦੀ ਆਜ਼ਾਦੀ ਦੀ ਲਹਿਰ ਵਿੱਚ ਬਹੁਤ ਸਾਰੇ ਦੇਸ਼ ਭਗਤਾਂ ਨੇ ਹਿੱਸਾ ਲਿਆ। ਫਿਰ ਨਿਚੋੜ ਮਤਲਬ ਸਾਰ ਜਾਂ ਤੱਤ, ਲੇਖ ਲਿਖਣ ਪਿੱਛੋਂ ਅੰਤਲੇ ਪੈਰੇ ਵਿੱਚ ਸਾਰੀ ਵਿਚਾਰ ਦਾ ਨਿਚੋੜ ਦੇਣਾ ਚਾਹੀਦਾ ਹੈ। ਛੇਵਾਂ ਸਹਿਜ ਸੁਭਾਅ ਮਤਲਬ ਸੁੱਤੇ ਸਿੱਧ, ਬੱਚਾ ਸਮਾਜ ਦੀਆਂ ਬਹੁਤ ਸਾਰੀਆਂ ਗੱਲਾਂ ਸਹਿਜ ਸੁਭਾਅ ਹੀ ਸਿੱਖ ਜਾਂਦਾ ਹੈ। ਅਗਲਾ ਜਥੇਬੰਦ ਮਤਲਬ ਸਮੂਹ ਵਿੱਚ ਭਰੋਏ ਹੋਣਾ। ਅਮਰੀਕਾ ਵਿੱਚ ਦੇਸ਼ ਭਗਤਾਂ ਨੇ ਜਥੇਬੰਦ ਹੋ ਕੇ ਗਦਰ ਪਾਰਟੀ ਦੀ ਨੀਂਹ ਰੱਖੀ। ਅੱਗੇ ਹੈ ਵਿਆਕਰਣ, ਇਹਦੇ ਵਿੱਚ ਕਿਹਾ ਹੈ ਹੇਠ ਲਿਖੇ ਸ਼ਬਦਾਂ ਨੂੰ ਸ਼ੁੱਧ ਕਰਕੇ ਲਿਖੋ। ਮੈਂ ਇੱਥੇ ਲਿਖਿਆ ਹੈ ਜਿਵੇਂ ਸਭ ਤੋਂ ਪਹਿਲਾ ਹੈਗਾ ਗਵਾਚੇ, ਫੇਰ ਹੈ ਇਸ਼ਨਾਨ, ਅਗਲਾ ਹੈਗਾ ਲੋੜਵੰਦ, ਫੇਰ ਹੈ ਲਹਿਰ ਤੇ ਫੇਰ ਹੈ ਮੁਸਾਫਰ। ਅਗਲਾ ਇਕੱਠਵਾਚਕ ਨਾਂਵ ਕੀ ਹੁੰਦਾ ਹੈ, ਉਦਾਹਰਣਾਂ ਸਹਿਤ ਦੱਸੋ। ਉੱਤਰ, ਜਿਹੜੇ ਸ਼ਬਦ ਜਾਤੀਵਾਚਕ ਨਾਂਵ ਦੀਆਂ ਵਸਤੂਆਂ ਦੇ ਸਮੁੱਚੇ ਇਕੱਠ ਲਈ ਵਰਤੇ ਜਾਣ ਉਹ ਇਕੱਠਵਾਚਕ ਨਾਂਵ ਅਖਵਾਉਂਦੇ ਹਨ, ਜਿਵੇਂ ਸ਼੍ਰੇਣੀ, ਸੰਗਤ, ਪੰਚਾਇਤ, ਭੀੜ, ਕਤਾਰ, ਜਮਾਤ, ਮੇਲਾ, ਟੋਲੀ ਤੇ ਸਭਾ ਆਦਿ। ਠੀਕ ਹੈ, ਮੈਂ ਉਮੀਦ ਕਰਦੀ ਹਾਂ ਇਕੱਠਵਾਚਕ ਨਾਂਵ ਤੁਹਾਨੂੰ ਪਤਾ ਲੱਗ ਗਿਆ, ਗਰੁੱਪ ਜਿਹਨੂੰ ਆਪਾਂ ਕਹਿੰਦੇ ਜਿਵੇਂ ਇੰਗਲਿਸ਼ ਦੇ ਵਿੱਚ ਕਲਾਸ ਹੋ ਗਿਆ। ਤੇ ਅਸੀਂ ਅੱਜ ਦੀ ਕਲਾਸ ਨੂੰ ਉਮੀਦ ਕਰਦੀ ਹਾਂ ਤੁਹਾਨੂੰ ਇਹ ਪਾਠ ਤੇ ਇਹਦੇ ਪ੍ਰਸ਼ਨ ਉੱਤਰ ਸਮਝ ਆ ਗਏ ਹੋਣਗੇ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫਿਰ ਮਿਲਾਂਗੇ, ਟਿਲ ਦੈਨ ਟੇਕ ਕੇਅਰ, ਬਾਏ ਬਾਏ।